पीटीसी नेटवर्क के दर्शकों का एक बार फिर स्वागत है। ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਤੁਹਾਡੇ ਤੱਕ ਤੁਹਾਡੇ ਕਾਨੂੰਨੀ ਮਸਲਿਆਂ ਦੇ ਹੱਲ ਤੇ ਸਵਾਲਾਂ ਦੇ ਜਵਾਬ ਪਹੁੰਚਾਉਣ ਦੀ ਔਰ ਸਿੰਘ ਲਾਅ ਗਰੁੱਪ ਦੇ ਨਾਲ ਅਸੀਂ ਅੱਜ ਫੇਰ ਮੌਜੂਦ ਹਾਂ। ਰਾਣਾ ਸਿੰਘ ਸਾਡੇ ਵਿਚਕਾਰ ਮੌਜੂਦ ਨੇ ਔਰ ਅਟਾਰਨੀ ਰਾਜਾ ਸਿੰਘ ਸਾਡੇ ਨਾਲ ਮੌਜੂਦ ਨੇ। ਥੈਂਕ ਯੂ ਸੋ ਮਚ ਇੱਕ ਵਾਰ ਫਿਰ ਤੁਸੀਂ ਟਾਈਮ ਕੱਢਿਆ ਆ ਔਰ ਅੱਜ ਜਿਹੜੇ ਅਸੀਂ ਸਵਾਲਾਂ ਦੀ ਲੜੀ ਲੈ ਕੇ ਛੇੜਾਂਗੇ ਆਪਣੇ ਦਰਸ਼ਕਾਂ ਦੇ ਵਾਸਤੇ ਸਿਟੀਜ਼ਨਸ਼ਿਪ ਨਾਲ ਸੰਬੰਧਿਤ ਸਵਾਲ। ਹਾਂਜੀ ਐਗਜ਼ੈਕਟਲੀ। ਸੋ ਕਿਉਂਕਿ ਇਹ ਸਭ ਤੋਂ ਵੱਡਾ ਮਕਸਦ ਮੇਰੇ ਖਿਆਲ 'ਚ ਹਰ ਕਿਸੇ ਦਾ ਹੁੰਦਾ ਹੈ ਜਿਹੜਾ ਇੱਥੇ ਪਹੁੰਚ ਜਾਂਦਾ ਹੈ ਅਮਰੀਕਾ ਦੇ ਵਿੱਚ ਕਿ ਮੈਂ ਇੱਥੇ ਦਾ ਪੱਕਾ ਸ਼ਹਿਰੀ ਬਣ ਜਾਵਾਂ, ਨੈਚੁਰਲਾਈਜ਼ਡ ਸਿਟੀਜ਼ਨ ਜਿਹਨੂੰ ਅਸੀਂ ਕਹਿੰਦੇ ਆ। ਪਹਿਲਾਂ ਤਾਂ ਇਹ ਦੱਸੋ ਕਿ ਇੱਕ ਨੈਚੁਰਲਾਈਜ਼ਡ ਸਿਟੀਜ਼ਨ ਤੇ ਇੱਕ ਪਰਮਾਨੈਂਟ ਰੈਜ਼ੀਡੈਂਟ ਦੇ ਵਿੱਚ ਫਰਕ ਕੀ ਆ ਤੇ ਇਹਨਾਂ ਦੀ ਡੈਫੀਨੇਸ਼ਨ 'ਚ ਕੀ ਫਰਕ ਹੁੰਦਾ? ਮੇਨ ਫਰਕ ਚ ਹੁੰਦਾ ਇਜ਼ ਦੈਟ ਪਰਮਾਨੈਂਟ ਰੈਜ਼ੀਡੈਂਟ ਇੱਥੇ ਨਾਲ ਤੁਹਾਡੀ ਸਟੇਟਸ ਹੁੰਦੀ ਹੈ ਬਣਦੀ ਹੈ। ਪਰਮਾਨੈਂਟਲੀ ਤੁਸੀਂ ਇੱਥੇ ਰਹਿ ਸਕਦੇ ਆ, ਕੰਮ ਵੀ ਕਰ ਸਕਦੇ ਆ ਐਂਡ pretty much ਜੋ ਵੀ ਬੈਨੀਫਿਟਸ ਸਿਟੀਜ਼ਨ ਕੋਲ ਹੈਗੇ ਆ ਤੁਹਾਡੇ ਕੋਲ ਹੈਗੇ ਐਕਸੈਪਟ ਫॉर voting, right? ਜਿਸ ਤੁਸੀਂ ਸਿਟੀਜ਼ਨ ਹੁੰਦੇ ਆ ਤੁਸੀਂ ਇੱਥੇ ਵੋਟ ਕਰ ਸਕਦੇ ਆ ਲੀਗਲੀ among everything else। ਰਹਿਣ ਵਾਸਤੇ ਟਰੈਵਲ ਕਰਨ ਵਾਸਤੇ you can go anywhere without ਕੋਈ limitations ਨਹੀਂ ਹੁੰਦੇ ਤੁਹਾਡੇ। And of course, that's one of the biggest things is once again voting. Citizens are legally allowed to vote. Permanent residents जो होंगे वो vote नहीं कर सकते ਇੱਥੇ। ਤੇ ਜਿਹੜਾ ਅਮਰੀਕਾ ਦਾ ਪਰਮਾਨੈਂਟ ਰੈਜ਼ੀਡੈਂਟ ਬਣਦਾ ਹੈ, ਪਰਮਾਨੈਂਟ ਸਿਟੀਜ਼ਨ ਬਣਦਾ ਆ, ਉਹਨੂੰ ਕਿਸੇ ਹੋਰ ਮੁਲਕ ਦੀ ਸਿਟੀਜ਼ਨਸ਼ਿਪ ਰੱਖਣੀ ਅਲਾਉਡ ਹੈ? ਹਾਂਜੀ ਤੁਸੀਂ ਕਰ ਸਕਦੇ ਪ੍ਰੋਗਰਾਮ ਜੋ ਹੁੰਦੇ ਮਲਟੀਪਲ ਕੰਟਰੀਜ਼ ਚ ਹੁੰਦਾ ਇਹ ਕਾਲਡ ਡੂਅਲ ਸਿਟੀਜ਼ਨਸ਼ਿਪ। ਸਾਡੇ ਇੰਡੀਆ ਵਿੱਚ ਵੀ ਹੈਗਾ, ਤੁਸੀਂ ਡੂਅਲ ਸਿਟੀਜ਼ਨਸ਼ਿਪ ਕਾਰਡ ਬਣਾ ਸਕਦੇ ਆ। that way you OCI ਕਾਰਡ ਕਹਿੰਦੇ ਹਾਂਜੀ ਐਗਜ਼ੈਕਟਲੀ। that way you can be sorry ਇੰਡੀਆ ਚ ਵਿੱਚ ਰੈਜ਼ੀਡੈਂਸੀ ਹੈਗੀ ਆ but you are still considered a United States citizen। ਗੁੱਡ। ਸੋ ਹੁਣ ਇਹ ਦੱਸੋ ਕਿ ਅਸੀਂ ਲਾਸਟ ਟਾਈਮ ਡਿਸਕਸ ਕੀਤਾ ਸੀ ਗ੍ਰੀਨ ਕਾਰਡ ਲੈਣ ਦੇ ਤਰੀਕੇ। ਸਿਟੀਜ਼ਨਸ਼ਿਪ ਜਦੋਂ ਗ੍ਰੀਨ ਕਾਰਡ ਬਣ ਗਿਆ ਆ ਉਸ ਤੋਂ ਬਾਅਦ ਕਿੰਨਾ ਇੰਤਜ਼ਾਰ ਹੈ ਕਿ ਉਹਦੀਆਂ ਅਲੱਗ-ਅਲੱਗ ਕੈਟੇਗਰੀਜ਼ ਨੇ ਸਿਟੀਜ਼ਨ ਬਣਨ ਦੇ ਵਾਸਤੇ? ਹਾਂਜੀ ਦੋ ਕੈਟੇਗਰੀਜ਼ ਹੈਗੀਆਂ ਬੇਸਿਕਲੀ। ਇੱਕ ਫਰਸਟ ਹੁੰਦੀ ਹੈ ਤੁਸੀਂ ਜਦੋਂ ਤੁਹਾਡੀ ਗ੍ਰੀਨ ਕਾਰਡ ਬਣ ਗਿਆ ਤੁਸੀਂ ਯੂ ਹੈਵ ਟੂ ਬੀ ਅ ਗ੍ਰੀਨ ਕਾਰਡ ਹੋਲਡਰ ਫॉर 5 ਸਾਲ ਵਾਸਤੇ। 5 ਸਾਲ ਤੋਂ ਬਾਅਦ ਤੁਸੀਂ ਸਿਟੀਜ਼ਨਸ਼ਿਪ ਵਾਸਤੇ ਅਪਲਾਈ ਕਰ ਸਕਦੇ ਹੋ ਐਂਡ ਡੈਡਲਾਈਨ ਜੀ ਹੁੰਦੀ ਹੈ ਇਜ਼ 90 days before your 5th year anniversary as a green card holder। ਦੂਸਰਾ ਆਪਸ਼ਨ ਹੈਗਾ through your spouse, ਤੁਹਾਡੀ 3 ਸਾਲ ਦੀ ਵੇਟ ਹੈਗੀ ਆ and the same thing 90 days before your 3-year anniversary। ਸੋ ਉਹ 90 ਦਿਨ ਦੇ ਅੰਦਰ ਅੰਦਰ ਕਰਨਾ ਜ਼ਰੂਰੀ? ਜੇ ਉਹ 5 ਸਾਲ ਪੂਰੇ ਹੋ ਜਾਂਦੇ ਆ ਔਰ ਤੁਸੀਂ ਰਹਿ ਜਾਂਦੇ ਹੋ ਤਾਂ ਫਿਰ ਉਹ ਤਾਂ ਮਿਨੀਮਮ ਰਿਕੁਆਇਰਮੈਂਟ ਹੈਗੀ ਆ। ਓਕੇ ਸੋ ਮਿਨੀਮਮ ਰਿਕੁਆਇਰਮੈਂਟ ਹੈਗੀ ਆ 5 ਸਾਲ ਤੇ 3 ਸਾਲ। 4 ਸਾਲ ਤੇ 9 ਮਹੀਨੇ ਪੂਰੇ ਕਰਨੇ ਆ ਗ੍ਰੀਨ ਕਾਰਡ ਹੋਲਡਰ ਦੇ ਤੌਰ ਤੇ। ਉਸ ਤੋਂ ਬਾਅਦ ਸੀ ਸਿਟੀਜ਼ਨਸ਼ਿਪ ਵੱਲ ਨੂੰ ਜਾ ਸਕਦੇ। ਹਾਂਜੀ ਸਾਡੇ ਬਹੁਤ ਵੀ ਹੈਗੇ ਇੱਥੇ ਸਮਟਾਈਮਸ there are permanent residents for 15-20 years green card ਉਹਦੇ ਕੋਲ ਹੈਗਾ but citizenship ਅਸੀਂ apply ਨਹੀਂ ਕਰਦੇ for some reason they don't apply but minimum requirement ਹੈਗਾ is 5 years and 3 years। ਤੇ ਇਹ ਜਿਹੜੀ 3 ਤੇ 5 ਸਾਲ ਦਾ ਫਰਕ ਹੈ ਮੈਨੂੰ ਇਹ ਦੱਸੋ ਕਿ ਉਹਦੇ ਵਿੱਚ ਕੀ ਬੈਨੀਫਿਟਸ ਦਾ ਕੋਈ ਫਰਕ ਰਹਿੰਦਾ ਜਾਂ ਸਿਟੀਜ਼ਨਸ਼ਿਪ ਅਲਟੀਮੇਟਲੀ ਇਟਸ ਦ ਸੇਮ ਥਿੰਗ? ਸਿਟੀਜ਼ਨਸ਼ਿਪ ਅਲਟੀਮੇਟਲੀ ਸੇਮ ਥਿੰਗ ਹੁੰਦੀ ਹੈ। ਓਨਲੀ ਜਿਹੜਾ ਫਰਕ ਹੈਗਾ ਜੇ ਤੁਸੀਂ ਸਿਟੀਜ਼ਨਸ਼ਿਪ ਜਿਹਦੇ ਨਾਲ ਵਿਆਹ ਕੀਤਾ if they're you are citizen ਉਹਨਾਂ ਦੇ ਨਾਲ ਐਡਵਾਂਟੇਜ ਹੁੰਦੀ ਹੈ you can get citizenship quicker। ਉਹਨਾਂ ਨਾਲ 3 ਸਾਲ ਦੀ ਹੁੰਦੀ ਹੈ ਐਡਵਾਂਟੇਜ। ਜੇ ਤੁਸੀਂ ਇਕੱਲੇ ਬੰਦੇ ਆ ਤੁਸੀਂ ਗ੍ਰੀਨ ਕਾਰਡ ਹੋਲਡਰ ਹੈਗਾ then you have to wait the minimum 5 years but ਫਰਕ ਤਾਂ ਕੋਈ ਹੈ ਨਹੀਂ। citizenship is still the same thing। ਤੇ ਕੁਝ ਸਾਡੇ ਭਾਈਚਾਰੇ ਦੇ ਵਿੱਚ ਲੋਕ ਐਸੇ ਹੁੰਦੇ ਜਿਨ੍ਹਾਂ ਨੂੰ ਲੈਂਗੁਏਜ ਨਹੀਂ ਆਉਂਦੀ, ਇੰਗਲਿਸ਼ ਦੀ ਪ੍ਰੋਬਲਮ ਆਉਂਦੀ ਆ, ਤਾਂ ਕੀ ਉਹਨਾਂ ਨੂੰ ਸਿਟੀਜ਼ਨਸ਼ਿਪ ਲਈ ਅਪਲਾਈ ਕਰਨ ਤੋਂ ਪਹਿਲਾਂ ਲੈਂਗੁਏਜ ਸਿੱਖਣੀ ਜ਼ਰੂਰੀ ਹੈ ਜਾਂ ਕਿ ਉਹ ਪੰਜਾਬੀ ਜਾਣਦੇ ਇਕੱਲੇ ਵੀ ਸਿਟੀਜ਼ਨਸ਼ਿਪ ਲੈ ਸਕਦੇ ਨੇ? ਉਹਦੇ ਨਾਲ 2-3 ਐਕਸੈਪਸ਼ਨਸ ਹੈਗੀਆਂ। ਜੇ ਤੁਸੀਂ ਗ੍ਰੀਨ ਕਾਰਡ ਹੋਲਡਰ ਹੈਗੇ ਤੇ ਉਹਨਾਂ ਦੇ ਨਾਲ ਡਿਪੈਂਡ ਕਰਦਾ ਤੁਸੀਂ ਕਿੰਨੇ ਸਾਲ ਦੇ ਗ੍ਰੀਨ ਕਾਰਡ ਹੋਲਡਰ ਸੀਗੇ ਤੇ ਤੁਸੀਂ ਆਪਦੀ ਏਜ ਕਿੰਨੇ ਦੀ ਆ। ਸੋ ਇੱਕ ਐਗਜ਼ਾਮਪਲ ਹੁੰਦੀ ਹੈ ਜੇ ਤੁਸੀਂ if you're 65 years or older of the age then you've had your green card for 10 years then ਤੁਸੀਂ exemption ਮਿਲ ਸਕਦੀ ਹੈ। exemption ਦਾ ਮਤਲਬ meaning ਤੁਸੀਂ ਜਿਹੜਾ citizenship exam ਦੇਣਾ exam normally ਸਾਰੇ questions ਪੁੱਛਦੇ ਇੰਗਲਿਸ਼ ਚ ਤੁਸੀਂ answers ਵੀ ਇੰਗਲਿਸ਼ ਵਿੱਚ ਦੇਣੇ ਆ। ਜੇ exemption ਮਿਲ ਜਾਂਦੀ ਹੈ ਤੇ ਸਾਰੇ questions ਸਾਨੂੰ interpret ਨਾ ਕਰ ਸਕਦੇ questions ਪੰਜਾਬੀ ਚ ਪੁੱਛਦੇ ਆ ਤੁਸੀਂ ਪੰਜਾਬੀ ਚ ਆਨਸਰ ਕਰ ਸਕਦੇ ਆ। ਸੋ ਕਾਨੂੰਨ ਤੁਹਾਨੂੰ ਅਲਾਉ ਕਰਦਾ ਆ ਕਿ ਜੇ ਤੁਹਾਡੀ ਉਮਰ 65 ਤੋਂ ਵੱਧ ਹੈ ਤਾਂ 10 ਸਾਲ ਦੀ ਸਿਟੀਜ਼ਨਸ਼ਿਪ ਗ੍ਰੀਨ ਕਾਰਡ ਪੂਰਾ ਹੋ ਚੁੱਕਿਆ ਆ ਤਾਂ ਤੇ ਇਸ ਤੋਂ ਘੱਟ ਉਮਰ ਦੇ ਵਿੱਚ ਤੁਹਾਨੂੰ ਹਰ ਹਾਲ ਚ ਅੰਗਰੇਜ਼ੀ ਆਉਣੀ ਜ਼ਰੂਰੀ ਹੈ? ਨਹੀਂ 3 ਰਿਕੁਆਇਰਮੈਂਟਸ ਹੈਗੇ ਕਹਿ ਰਹੇ ਸੀਗੇ। ਮੇਨ ਹੈਗੀ ਤੁਸੀਂ if you're 50 and older 50 ਸਾਲ ਦੇ ਤੋਂ older you have to be a resident meaning green card ਤੁਹਾਡੇ ਕੋਲ ਹੋਣਾ ਚਾਹੀਦਾ for 15 years। ਜੇ ਤੁਸੀਂ 55 ਤੇ ਉੱਪਰ ਹੈਗੇ ਤੁਹਾਡੀ ਰਿਕੁਆਇਰਮੈਂਟ ਹੋਣੀ ਚਾਹੀਦੀ ਹੈ is 20 years। and also ਜੇ ਹੁੰਦਾ ਤੁਸੀਂ ਸਾਡੇ ਕੋਲ ਕੋਈ disability ਵੀ ਹੁੰਦੀ ਹੈ you can get a waiver
of the English portion of the civics test. Disability ਜਿਹੜੀ ਹੈ ਬੋਲਣ ਚ ਸਮਝਣ ਚ ਹਾਂਜੀ exactly ਉਹ disability ਕਹਿੰਦੇ ਤੁਸੀਂ medically prove ਕਰ ਸਕਦੇ ਤੁਹਾਡੀ ਕੋਈ disability ਹੈਗੀ ਆ learning disability ਜਿਹੜੀ learning disability ਹੁੰਦੀ ਹੈ ਸਾਡੇ India ਚ sometimes education ਨਹੀਂ ਹੈਗੀ ਪੁਰਾਣੇ ਜ਼ਮਾਨੇ ਚ and with that you can get waivers of same thing ਜੋ ਵੀ English portion ਦਾ ਟੈਸਟ ਹੁੰਦਾ ਤੁਸੀਂ ਉਹਦੇ ਨਾਲ ਤੁਸੀਂ waiver ਮਿਲ ਸਕਦੇ ਆ ਓਕੇ ਸੋ 50 ਸਾਲ ਦੀ ਉਮਰ ਹੈ ਤੁਹਾਡੀ ਔਰ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ ਹੈ ਤਾਂ 15 ਸਾਲ ਤੁਹਾਡਾ ਗ੍ਰੀਨ ਕਾਰਡ ਬਣਿਆ ਹੋਇਆ ਹੋਣਾ ਚਾਹੀਦਾ ਆ ਤਾਂ ਤੁਹਾਨੂੰ ਮਿਲ ਸਕਦੀ ਹੈ ਜੇ 55 ਸਾਲ ਹੈ ਤਾਂ 20 ਸਾਲ ਦਾ ਗ੍ਰੀਨ ਕਾਰਡ ਚਾਹੀਦਾ ਆ ਹਾਂਜੀ ਐਗਜ਼ੈਕਟਲੀ ਇਹ ਉਹ ਕੰਡੀਸ਼ਨ ਹੈ ਜਾਂ ਫਿਰ ਜੇ ਤੁਸੀਂ ਇਹ ਸਾਬਤ ਕਰ ਦਿਓ ਮੈਡੀਕਲੀ ਕਿ ਮੈਂ ਅਸਮਰਥ ਹਾਂ ਅੰਗਰੇਜ਼ੀ ਸਿੱਖਣ ਦੇ ਜਾਂ ਨਵੀਂ ਭਾਸ਼ਾ ਸਿੱਖਣ ਦੇ ਉਹਦੇ 'ਚ ਤੁਹਾਡਾ ਪਿਛੋਕੜ ਵੀ ਇਨਵੋਲਵਡ ਹੋ ਸਕਦਾ ਜਾਂ ਕੋਈ ਮੈਡੀਕਲ ਜ਼ਰੂਰਤ ਹੋ ਸਕਦੀ ਜਿਹਦੇ ਕਰਕੇ ਤੁਹਾਨੂੰ ਐਕਸੈਪਸ਼ਨ ਮਿਲ ਸਕਦੀ ਹੈ ਤੇ ਇੱਕ ਬਹੁਤ ਸਾਰੇ ਲੋਕਾਂ ਦੇ ਦਿਲੋਂ ਦਿਮਾਗ 'ਚ ਇਹ ਡਰ ਹੁੰਦਾ ਆ ਕਿ ਲਾਈਫ ਦੇ ਵਿੱਚ ਉਹਨਾਂ ਨੇ ਕੋਈ ਪੁਲਿਸ ਕੇਸ ਹੋਇਆ ਉਹਨਾਂ 'ਤੇ ਜਾਂ ਅਦਾਲਤ 'ਚ ਗਏ ਨੇ ਕਨਵਿਕਸ਼ਨ ਹੋਈ ਹੈ ਜਾਂ ਫਿਰ ਇੱਕ ਹੋਰ ਮਾਮਲਾ ਇਹ ਹੋ ਸਕਦਾ ਹੈ ਕਿ ਸਿੰਪਲ ਟਿਕਟਾਂ ਹੀ ਲੱਗੀਆਂ ਨੇ ਗੱਡੀ ਚਲਾਉਂਦਿਆਂ ਤਾਂ ਉਹਦੇ 'ਚ ਕੀ ਸਿਚੁਏਸ਼ਨ ਦਾ ਫਰਕ ਆਉਂਦਾ ਕਿਆ ਉਹਦੇ ਨਾਲ ਫਰਕ ਪੈਂਦਾ ਹੈ ਕੋਈ ਫਰਕ ਬਹੁਤ ਪੈਂਦਾ ਬਿਕਾਜ਼ ਜੋ ਸਿਟੀਜ਼ਨਸ਼ਿਪ ਟੈਸਟ ਐਪਲੀਕੇਸ਼ਨ ਹੁੰਦੀ ਹੈ ਐਂਡ ਤੁਸੀਂ ਇੰਟਰਵਿਊ ਕਰਦੇ ਆ ਉਹ ਸਾਨੂੰ ਡਾਇਰੈਕਟਲੀ ਪੁੱਛਦੇ ਹੈਵ ਯੂ ਐਵਰ ਬੀਨ ਅਰੈਸਟਡ ਹੈਵ ਯੂ ਐਵਰ ਬੀਨ ਕਨਵਿਕਟਡ ਆਫ ਅ ਕ੍ਰਾਈਮ and ਜੋ ਤੁਹਾਡੀ violations or tickets ਹੁੰਦੇ ਆ ਉਹ count ਨਹੀਂ ਕਰਦੇ because they are considered law ਦੇ ਵਿੱਚ considered violations but ਜੋ ਤੁਹਾਡੀ arrest ਹੁੰਦਾ they ask about ਤੁਹਾਡੀ ਕਿੰਨੇ arrest ਹੋਏ ਆ ਕਿੰਨੇ for what and ਤੁਹਾਡੀ arrest ਨਾਲ conviction ਵੀ ਹੋਈ ਆ ਕਿਹੜੇ ਵਾਸਤੇ conviction ਹੋਈ ਆ what would you charge for and that severely can impact your citizenship and possibly ਤੁਸੀਂ deportation ਵਿੱਚ ਆ ਵੀ ਸਕਦੇ ਹੋ ਤੇ ਇੱਕ ਗੱਲ ਇਹ ਵੀ ਦੱਸੋ ਜਿੱਦਾਂ ਹੁਣ ਕਈ ਵਾਰੀ ਇਹ ਵੀ ਹੋਇਆ ਕਿ ਕੁਝ ਲੋਕ ਡੀਪੋਰਟ ਹੋਏ ਨੇ ਜੇ ਆਮ ਤੌਰ ਤੇ ਮੈਕਸੀਕੋ ਤੋਂ ਇੱਧਰ ਆਏ ਹੋਏ ਲੋਕਾਂ ਦੇ ਨਾਲ ਹੋਇਆ 2 ਜਾਂ 3 ਵਾਰ ਡੀਪੋਰਟ ਹੋ ਚੁੱਕੇ ਨੇ ਫਿਰ ਵਾਪਸ ਆਏ ਨੇ ਉਹਨਾਂ ਦਾ ਪਰਿਵਾਰ ਇੱਥੇ ਹੈ ਨਾਓ ਦੇ ਟ੍ਰਾਈਂਗ ਟੂ ਗੈਟ ਸਿਟੀਜ਼ਨਸ਼ਿਪ ਇਹੋ ਜਿਹਾ ਕੋਈ ਕੇਸ ਮੰਨ ਲਓ ਕਿਸੇ ਇੰਡੀਅਨ ਨਾਲ ਵੀ ਹੁੰਦਾ ਆ ਤੇ ਡੀਪੋਰਟੇਸ਼ਨ ਦੇ ਕੇਸ ਤੋਂ ਵਾਪਸ ਆਇਆ ਹੋਇਆ ਬੰਦਾ ਕਿਆ ਸਿਟੀਜ਼ਨਸ਼ਿਪ ਹਾਸਲ ਕਰ ਸਕਦਾ ਮਿਲ ਸਕਦਾ ਸਿਟੀਜ਼ਨਸ਼ਿਪ ਮਿਲ ਸਕਦੀ ਹੈ ਪਰ ਉਹਦੀ ਉਸ ਬੰਦੇ ਦੀ ਸ਼ਾਇਦ it will be a difficult process because ਤੁਸੀਂ prove ਕਰਨਾ ਪੈਣਾ that you are now ਜਿਵੇਂ ਅਸੀਂ ਪਿਛਲੇ ਵਾਰੀ ਕਿਹਾ ਸੀ you have to be the model citizen so ਉਹੀ same example ਵਾਪਸ ਆਉਂਦੀ ਹੈ you have to ਸਾਨੂੰ ਦੱਸਣਾ ਪੈਣਾ that I am responsible I am a good person the deportation ਤਾਂ ਹੈਗੀ ਹੈ ਉਹਦੇ ਨੇ exemption ਦਿਖਾਣੀ ਪੈਣੀ ਹੈ why you should qualify to become a deportation ਦੇ circumstances ਵੀ ਕਲੀਅਰ ਕਰਨੇ ਪੈਣੇ ਆ ਔਰ ਮੁੜ ਕੇ ਵਾਪਸ ਆਉਣ ਤੋਂ ਬਾਅਦ ਤੁਸੀਂ ਕਿੰਨੇ ਕੁ law abiding citizen ਹੋ ਕਿੰਨੇ ਮਾਡਲ ਸਿਟੀਜ਼ਨ ਹੋ ਇਹ ਵੀ ਸਾਬਤ ਕਰਨਾ ਪੈਣਾ ਕਨਵਿਕਸ਼ਨ ਦੇ ਬਾਰੇ ਭਾਜੀ ਪਹਿਲਾਂ ਦੱਸ ਚੁੱਕੇ ਨੇ ਕਿ ਤੁਹਾਡੀ ਕਨਵਿਕਸ਼ਨ ਜਿਹੜੀ ਆ ਉਹ ਕਿੰਨੀ ਦੇਰ ਦੀ ਹੋਈ ਆ ਸਜ਼ਾ ਕਿੰਨੀ ਹੋਈ ਇਹ ਤੇ ਮੈਟਰ ਕਰਦਾ ਆ ਪਰ ਜੇ ਸਿਰਫ ਕੇਸ ਹੋਇਆ ਤੇ ਬਰੀ ਹੋ ਗਏ ਹੋ ਤਾਂ ਕੋਈ ਖਤਰਾ ਹੈ ਸਿਟੀਜ਼ਨਸ਼ਿਪ ਆਉਣ ਦੇ ਵਿੱਚ ਇਹ ਸਾਰੇ ਕੇਸ ਸਰਕਮਸਟੈਂਸਸ ਡਿਪੈਂਡ ਹੁੰਦੇ ਆ ਕੋਈ ਕੇਸ ਕਲੀਅਰ ਨਹੀਂ ਹੈਗਾ government is listed here ਕਿਹੜੇ cases ਕਿਹੜੇ convictions or crimes is considered very egregious and both very hard all cases ਦੇ ਨਾਲ ਤੁਹਾਡੀ chances ਬਹੁਤ ਘੱਟ ਹੁੰਦੀਆਂ ਜੇ something else like DWI ਹੁੰਦਾ driving while intoxicated or noise complaint ਦੀ ਤੁਸੀਂ ਹੋਏ these things sometimes don't matter ਅਸੀਂ ਕਹਿੰਦੇ crimes of moral turpitude meaning ਜੋ ਵੀ ਬੰਦੇ ਦੀ moral compass ਹੈਗਾ it should be good and ਜੋ ਵੀ crimes ਉਹਨੇ ਕਿਤੇ if any don't qualify as very wrong crimes ਓਕੇ ਇੱਕ ਅਟੈਂਡੈਂਸ ਦਾ ਜਿਹੜਾ ਸਿਲਸਿਲਾ ਹੈ ਤੁਸੀਂ ਇਸ ਮੁਲਕ ਦੇ ਵਿੱਚ ਕਿੰਨੀ ਦੇਰ ਰਹੇ ਹੋ ਇਹ ਖਾਸਾ ਅਹਿਮ ਹੈ ਤੁਸੀਂ ਗ੍ਰੀਨ ਕਾਰਡ ਹਾਸਲ ਕਰ ਲਿਆ ਬੇਸ਼ੱਕ ਉਹ 3 ਸਾਲ ਵਾਲੀ ਕੰਡੀਸ਼ਨ ਹੈ ਵਿਆਹ ਦੇ ਕਰਕੇ ਇੱਥੇ ਆਏ ਹੋ ਜਾਂ ਤੁਸੀਂ 5 ਸਾਲ ਇੱਥੇ ਰਹਿ ਰਹੇ ਹੋ ਤੇ ਇੱਕ ਰੈਗੂਲਰ ਸਿਟੀਜ਼ਨ ਦੇ ਤੌਰ ਤੇ ਹੁਣ ਸਿਟੀਜ਼ਨ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਕਿੰਨੀ ਦੇਰ ਇਸ ਮੁਲਕ ਦੇ ਵਿੱਚ ਰਹੇ ਹੋਣਾ ਜ਼ਰੂਰੀ ਹੈ ਉਹਨਾਂ 5 ਸਾਲਾਂ ਚੋਂ ਉਹਨਾਂ 3 ਸਾਲਾਂ ਚੋਂ ਕਿੰਨੇ ਦਿਨ ਗਿਣ ਕੇ ਹਾਂਜੀ ਰਿਕੁਆਇਰਮੈਂਟ ਅਸੀਂ ਕਹਿੰਦੇ ਰੈਜ਼ੀਡੈਂਸੀ ਰਿਕੁਆਇਰਮੈਂਟ ਮੀਨਿੰਗ that ਤੁਸੀਂ ਇੱਥੇ ਤੁਸੀਂ ਸਿਟੀਜ਼ਨਸ਼ਿਪ ਵਾਸਤੇ ਅਪਲਾਈ ਕਰਨਾ ਚਾਹੁੰਦੇ ਹੋ ਤੁਸੀਂ you have to show and prove ਤੁਸੀਂ ਯੂਨਾਈਟਿਡ ਸਟੇਟਸ ਦੇ ਰੈਜ਼ੀਡੈਂਟ 3 ਸਾਲ ਵਾਸਤੇ ਰਹੇ ਔਰ 5 ਸਾਲ ਵਾਸਤੇ ਰਹੇ ਔਰ ਰੈਜ਼ੀਡੈਂਸੀ ਹੁੰਦੀ ਹੈ about half of the time of the 5 years so about ਕਰੀਬ 2.5 ਸਾਲ ਪੂਰੇ ਕਰਨੇ ਜ਼ਰੂਰੀ ਹੈ ਇੱਥੇ ਰਹਿਣ ਵਾਸਤੇ and then every year ਜੇ ਤੁਸੀਂ ਟਰੈਵਲ ਕਰਦੇ ਇੰਡੀਆ ਵਾਪਸ ਜਾਂਦੇ ਹੋ ਹੋਰ ਕਿਤੇ ਵੀ ਜਾਂਦੇ ਹੋ you can't go for more than 6 months at a time right so and ਉਹਦੇ ਨਾਲ ਤੁਸੀਂ 6 ਮਹੀਨੇ ਵਾਸਤੇ ਜਾ ਸਕਦੇ ਹੋ ਇੱਕ ਮਹੀਨੇ ਵਾਸਤੇ ਵਾਪਸ ਆ ਕੇ you can't go again for another 5 months because ਉਹਦੇ ਨਾਲ ਤੁਹਾਡੀ ਰੈਜ਼ੀਡੈਂਸੀ ਨਹੀਂ ਬਣਦੀ ਇੱਥੇ ਮੇਨ ਥਿੰਗ ਹੋਣਾ ਚਾਹੀਦੀ ਹੈ ਤੁਹਾਡੀ ਇੱਥੇ ਰੈਜ਼ੀਡੈਂਸੀ ਬਣਦੀ ਹੈ and then you're paying taxes showing that you are
a resident living here. ਓਕੇ ਸੋ ਅਟੈਂਡੈਂਸ ਜਿਹੜੀ ਹੈ ਇਸ ਮੁਲਕ ਦੇ ਵਿੱਚ ਰੈਜ਼ੀਡੈਂਸੀ ਜਿਹੜੀ ਉਹ ਆਪਣੀ ਦਿਖਾਉਣੀ ਜ਼ਰੂਰੀ ਹੈ ਤੁਸੀਂ 5 ਸਾਲਾਂ ਚੋਂ ਘੱਟੋ ਘੱਟ 2.5 ਸਾਲ ਤੇ 3 ਸਾਲ ਚੋਂ 1.5 ਸਾਲ ਜਾਂ ਉਹ ਵੀ 3 ਸਾਲ ਪੂਰੀ ਹੈ 3 ਸਾਲ same requirement. The half of the time should be at least here. ਅੱਧਾ ਟਾਈਮ ਇੱਥੇ ਹੋਣਾ ਜ਼ਰੂਰੀ ਹੈ ਹਾਂਜੀ। ਔਰ ਉਹਦੇ ਨਾਲ ਨਾਲ ਤੁਸੀਂ ਲਾਅ ਅਬਾਈਡਿੰਗ ਸਿਟੀਜ਼ਨ ਹੋਣੇ ਚਾਹੀਦੇ ਹੋ ਤੇ ਟੈਕਸ ਪੇ ਕਰਦੇ ਹੋਣੇ ਚਾਹੀਦੇ ਹਾਂਜੀ। ਜੇ ਕੋਈ ਇਨਸਾਨ ਲੰਬਾ ਟਾਈਮ ਬਾਹਰ ਰਹਿ ਰਿਹਾ ਤੇ ਇੱਥੇ ਕਮਾਈ ਨਹੀਂ ਕਰ ਰਿਹਾ ਉਸ ਟਾਈਮ ਤੇ ਉਹਦਾ ਬਿਜ਼ਨਸ ਕਿਸੇ ਹੋਰ ਮੁਲਕ 'ਚ ਚੱਲ ਰਿਹਾ ਕਮਾਈ ਉੱਥੋਂ ਆ ਰਹੀ ਹੈ ਤਾਂ ਕਿ ਉਹਦੇ 'ਚ ਕੋਈ ਚੀਜ਼ ਚੇਂਜ ਹੁੰਦੀ ਹੈ ਹਾਂਜੀ exemptions ਵੀ ਮਿਲ ਸਕਦੇ ਆ the residency requirement ਨਾਲ you can get approval through the government ਨਾਲ to travel ਇੰਡੀਆ ਜਾ ਕੇ ਤੁਸੀਂ ਜੋ ਵੀ ਤੁਹਾਡੇ ਬਿਜ਼ਨਸ ਹੈ ਤੁਸੀਂ ਉੱਥੇ ਜਾ ਕੇ ਤੁਸੀਂ ਤੁਹਾਡਾ ਕੰਮ ਕਰ ਸਕਦੇ ਆ but with approval for over than 1 year ਜੇ ਤੁਹਾਡਾ residency ਨਹੀਂ ਬਣਦੀ ਟਾਈਮ ਦੇ ਨਾਲ you can always ਤੁਹਾਡੀ best option ਹੈਗੀ ਹੈ just to wait for that 5 year time to clear ਉਸ ਤੋਂ ਬਾਅਦ ਤੁਹਾਡੀ residency ਬਣ ਗਈ ਤੁਸੀਂ ਫਿਰ ਉੱਥੇ ਅਪਲਾਈ ਕਰੋਗੇ because ਤੁਹਾਡੇ 100% of the case deny ਹੋ ਜਾਏਗਾ ਸਿਟੀਜ਼ਨ ਵਾਸਤੇ and ਤੁਹਾਡੀ ਫੀਸ ਵੀ ਲਗਾਂਗੇ that you won't get back. ਔਰ ਆਈ ਗੈਸ ਹੁਣ ਤਾਂ ਇਹ ਵੀ ਸਿਚੁਏਸ਼ਨ ਹੋ ਗਈ ਹੈ ਕਿ ਜੇ ਤੁਹਾਡੇ ਕੋਲ ਇੰਡੀਆ ਦੇ ਵਿੱਚ ਐਸੈਟਸ ਹੈਗੇ ਆ ਜਾਂ ਬੈਂਕਾਂ 'ਚ ਪੈਸਾ ਹੈਗਾ ਤਾਂ ਤੁਹਾਨੂੰ ਉਹ ਵੀ ਕਲੀਅਰ ਕਰਨਾ ਪਏਗਾ ਅਮਰੀਕਾ ਨੂੰ ਉਹਦਾ ਕੋਈ ਫਰਕ ਪੈਂਦਾ ਨਹੀਂ for citizenship doesn't make a difference. Okay. ਜਿਹੜੇ assets ਇੰਡੀਆ 'ਚ ਹੈਗੇ ਆ you can keep them ਜਿਹੜੇ ਪੈਸੇ ਹੈਗੇ that's fine. ਉਹ ਟੈਕਸੇਸ਼ਨ ਪਰਪਸ ਲਈ ਦੇਣੇ ਜ਼ਰੂਰੀ ਹੈ ਸਿਟੀਜ਼ਨਸ਼ਿਪ ਦੀ ਕੋਈ ਇਸ਼ੂ ਨਹੀਂ ਹਾਂਜੀ ਹਾਂਜੀ ਟੈਕਸ ਪਰਪਸ ਵਾਸਤੇ ਡਿਸਕਲੋਜ਼ ਕਰਨੇ ਪੈਣੇ ਆ for citizenship ਵਾਸਤੇ it makes no difference citizenship just ਜਿਵੇਂ ਅਸੀਂ ਡਿਸਕਸ ਕੀਤਾ ਸੀ the main thing is a residency requirement ਉਹੀ main ਗੱਲ ਉਹੀ ਹੈ that you don't overstay or you don't the term ਕਹਿੰਦੇ abandoning your residency. ਓਕੇ ਸੋ ਇਸ ਤੋਂ ਇਲਾਵਾ ਕੋਈ ਹੋਰ ਚੀਜ਼ ਜਿਹੜੀ ਧਿਆਨ 'ਚ ਰੱਖਣੀ ਜ਼ਰੂਰੀ ਹੈ ਜੇ ਤੁਸੀਂ ਸਿਟੀਜ਼ਨਸ਼ਿਪ ਲਈ ਅਪਲਾਈ ਕਰ ਰਹੇ ਹੋ Yeah, ਜੇ ਤੁਸੀਂ spouse through ਕਰ ਰਹੇ ਆ ਇੱਕ requirement ਹੁੰਦੀ ਹੈ is to file taxes with your spouse, right? So 3 ਸਾਲ ਦੀ requirement ਹੈਗੀ ਆ but ਉਸ 3 ਸਾਲ ਦੇ ਵਿੱਚ you have to show that you're filing taxes together with your spouse for the last 3 years and all the taxes ਤੁਸੀਂ file ਕਰਦਾ you have to submit those or mandatory requirement ਹੈਗੀ ਆ to submit with your petition ਦੇ ਨਾਲ. ਓਕੇ ਸੋ ਇਹ ਚੀਜ਼ ਧਿਆਨ ਦੇਣ ਵਾਲੀ ਹੈ ਜੇ ਤੁਸੀਂ ਆਪਣੇ ਆਪ ਨੂੰ ਮੈਰਿਡ ਵਿਖਾ ਰਹੇ ਹੋ ਤਾਂ ਮੈਰਿਡ ਕਪਲ ਦੇ ਟੈਕਸ ਜਿਹੜੇ ਫਾਈਲ ਹੁੰਦੇ ਨੇ ਉਹ ਤੁਸੀਂ ਇੰਡੀਵਿਜੂਅਲ ਟੈਕਸ ਫਾਈਲ ਕਰਕੇ ਸਿਟੀਜ਼ਨਸ਼ਿਪ ਲਈ ਨਹੀਂ ਕਲੇਮ ਕਰ ਸਕਦੇ ਹੋਰ ਕੁਝ ਗੱਲਾਂ ਕਰਨੀਆਂ ਬਾਕੀ ਨੇ ਅਸੀਂ ਬ੍ਰੇਕ ਤੇ ਰੁਕਦੇ ਹਾਂ ਬ੍ਰੇਕ ਤੋਂ ਵਾਪਸ ਆਵਾਂਗੇ ਗੱਲਬਾਤ ਦਾ ਸਿਲਸਿਲਾ ਇੱਥੇ ਜਾਰੀ ਰਹੇਗਾ ਬ੍ਰੇਕ ਤੋਂ ਬਾਅਦ ਗੱਲਬਾਤ ਦਾ ਸਿਲਸਿਲਾ ਫਿਰ ਜਾਰੀ ਹੈ ਅਸੀਂ ਸਿੰਘ ਲਾਅ ਗਰੁੱਪ ਦੇ ਵਿੱਚ ਇਸ ਵੇਲੇ ਮੌਜੂਦ ਹਾਂ ਰਾਣਾ ਸਿੰਘ ਤੇ ਰਾਜਾ ਸਿੰਘ ਹੋਰਾਂ ਦੇ ਨਾਲ ਔਰ ਇੰਟਰਸਟਿੰਗ ਚੀਜ਼ ਦੇ ਆਰ ਐਕਸੈਪਸ਼ਨਲ ਲਾਇਰਸ ਤੇ ਇਹਨਾਂ ਦੀ ਐਕਸੈਪਸ਼ਨ ਦੇ ਨਾਲ ਨਾਲ ਇੱਕ ਇੰਟਰਸਟਿੰਗ ਚੀਜ਼ ਇਹ ਵੀ ਹੈ ਕਿ ਦੋਨੋਂ ਸਕੇ ਭਰਾ ਨੇ ਟਵਿਨਸ ਨੇ ਮੈਂ ਰਾਈਟ Yes, correct. ਆਲਰਾਈਟ ਸੋ ਲੋਕਾਂ ਨੂੰ ਇਹ ਗੱਲ ਦੇਖ ਕੇ ਵੀ ਖੁਸ਼ੀ ਹੁੰਦੀ ਕਿ ਦੋਨੋਂ ਸਕੇ ਭਰਾ ਟਵਿਨਸ ਇਸ ਵੇਲੇ ਇੱਕੋ ਪ੍ਰੈਕਟਿਸ ਕਰ ਰਹੇ ਨੇ ਇੱਕੋ ਪ੍ਰੋਫੈਸ਼ਨ ਦੇ ਵਿੱਚ ਔਰ ਤੁਹਾਡੇ ਸਵਾਲਾਂ ਦੇ ਹੱਲ ਵੀ ਕੱਢ ਰਹੇ ਨੇ ਸੋ ਹੁਣ ਇੰਪੋਰਟੈਂਟ ਕੁਐਸਚਨਸ ਵੱਲ ਚੱਲਦੇ ਹਾਂ ਅਸੀਂ ਪਿਛਲੇ ਐਪੀਸੋਡ ਦੇ ਵਿੱਚ ਗੱਲ ਕੀਤੀ ਸੀ ਅਸਾਈਲਮ ਲੈਣ ਦੇ ਢੰਗ ਤਰੀਕੇ ਜਾਂ ਉਹ ਤੋਂ ਤੁਹਾਨੂੰ ਬੈਨੀਫਿਟਸ ਕੀ ਨੇ ਇਹਦੇ ਬਾਰੇ ਹੁਣ ਬਹੁਤ ਸਾਰੇ ਲੋਕਾਂ ਦੇ ਸਵਾਲ ਉੱਠ ਰਹੇ ਨੇ ਕਿ ਜੇ ਮੈਂ ਅਸਾਈਲਮ ਲੈਣਾ ਤਾਂ ਅਲਟੀਮੇਟਲੀ ਮੈਨੂੰ ਮਿਲੂਗਾ ਕੀ ਤੇ ਉਸ ਤੋਂ ਬਾਅਦ ਗ੍ਰੀਨ ਕਾਰਡ ਜਾਂ ਸਿਟੀਜ਼ਨਸ਼ਿਪ ਵੱਲ ਜਾਣ ਦੇ ਜਿਹੜੇ ਕਾਫੀ ਸਾਰੇ ਸਵਾਲ ਨੇ ਸੋ ਇੱਕ ਸਵਾਲ ਮੇਰੇ ਕੋਲ ਜਿਹੜਾ ਆਇਆ ਆ ਉਹ ਇਹ ਹੈ ਕਿ ਜੇ ਅਸਾਈਲਮ ਲੈ ਲਿਆ ਆ ਅਸਾਈਲਮ ਔਰ ਵਿਦਹੋਲਡਿੰਗ ਆਫ ਰਿਮੂਵਲ ਦੀ ਸਿਚੁਏਸ਼ਨ ਕੀ ਹੁੰਦੀ ਹੈ ਤੇ ਉਹਦਾ ਕੀ ਅਸਰ ਪੈਂਦਾ ਮੇਰੇ ਇੱਥੇ ਹਾਂਜੀ ਸੋ ਅਸਾਮ ਦੇ ਨਾਲ distinction ਦੋ ਹੈਗਾ ਅਸਾਮ ਤੁਸੀਂ ਮੰਗ ਰਹੇ as you're fearing persecution from your country withholding of removal ਹੁੰਦੀ ਹੈ generally ਜਿਹੜੀ ਬਾਅਦ ਤੁਹਾਡੀ ਅਸਾਮ ਨਹੀਂ ਗ੍ਰਾਂਟ ਕੀਤੀ ਤੁਸੀਂ deny ਹੋ ਗਏ ਤੁਸੀਂ ਕਹਿ ਰਹੇ I can't leave I can't be forced to be deported I can't leave this country so ਤੁਸੀਂ ਥੋੜੇ ਜਿਹੇ ਵੇਟ ਕਰਕੇ withhold ਕਰੋ ਜੋ ਮੇਰੇ ਰੂਲ ਹੈਗੇ ਤੁਸੀਂ ਟਾਈਮ ਕਰਕੇ ਵੇਟ ਕਰੋ the benefits ਜੋ ਹੁੰਦੇ ਅਸਾਮ ਦੇ ਨਾਲ is very similar to green card main ਚੀਜ਼ ਜੋ ਹੈਗੀ ਤੁਹਾਡੀ ਅਸਾਮ ਗ੍ਰਾਂਟ ਹੁੰਦੀ ਹੈ ਔਰ ਤੁਹਾਡੀ ਅਸਾਮ ਦਾ ਕੇਸ ਪੈਂਡਿੰਗ ਹੋ ਰਿਹਾ ਜੇ ਤੁਸੀਂ ਤੁਹਾਡਾ ਅਸਾਈਲਮ ਪੈਂਡਿੰਗ ਹੋ ਰਿਹਾ ਮੀਨਿੰਗ ਕੋਈ ਡਿਸੀਜਨ ਨਹੀਂ ਹੈਗਾ ਹਲੇ you can legally work in the United States so ਉਹ ਤਾਂ ਬਹੁਤ one of the best benefits ਜੋ ਹੈਗੇ ਜੋ ਬੰਦੇ ਇੱਥੇ ਆਉਂਦੇ ਆ they can legally work so ਜੋ ਵੀ ਕੰਮ ਪੈਸੇ ਬਣਾ ਸਕਦੇ ਆ ਇਨਕਮ ਹੋ ਜਾਂਦੀ ਹੈ and they can travel freely anywhere in the United States and second thing ਹੈਗੀ ਜੋ ਤੁਹਾਡੀ ਅਸਾਮ ਗ੍ਰਾਂਟ ਹੋਗੀ is that you can of course once again legally work in the United States and work permit ਤੁਹਾਨੂੰ ਮਿਲ ਜਾਏਗਾ work permit ਮਿਲ ਜਾਏਗਾ ਹਾਂਜੀ and ਉਹ ਇੱਕ ਸਾਲ ਦੇ ਬਾਅਦ ਤੁਹਾਡਾ green card ਵੀ ਮਿਲ ਜਾਂਦਾ ਸੋ ਉੱਥੇ ਗ੍ਰੀਨ ਕਾਰਡ ਦੀ ਸਪੀਡ ਤੇਜ਼ ਆ ਉੱਥੇ ਮਿਲਣ ਦੀ ਹਾਂਜੀ ਰਾਈਟ ਓਕੇ ਇੱਕ ਚੀਜ਼ ਵੈਸੇ ਅਸੀਂ ਪਿਛਲੇ ਐਪੀਸੋਡ ਦੇ ਵਿੱਚ ਗੱਲ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਸੀ ਪਰ ਮੈਨੂੰ ਲੱਗਦਾ ਹਾਲੇ ਥੋੜੀ ਜਿਹੀ ਕਨਫਿਊਜ਼ਨ ਬਾਕੀ ਆ ਕਿ ਜਿਹੜਾ ਅਸਾਈਲਮ ਹੈ ਜਿਹੜਾ ਇਹ ਸਵਾਲ ਮੇਰੇ ਕੋਲ ਆਇਆ ਆ
ਕਿ ਕਿੰਨੀ ਦੇਰ 'ਚ ਇੱਥੇ ਲੈਂਡ ਹੋਣ ਤੋਂ ਕਿੰਨੀ ਦੇਰ ਬਾਅਦ ਅਪਲਾਈ ਕਰਨਾ ਆ। ਤੇ ਮੈਂ ਇਹਦੇ ਨਾਲ ਸਪਲੀਮੈਂਟਰੀ ਕੁਐਸਚਨ ਇਹ ਵੀ ਪਾ ਦਿੰਦਾ ਕਿ ਕਿਹੜੇ ਕੇਸਿਸ ਦੇ ਵਿੱਚ ਅਸਾਈਲਮ ਅਪਲਾਈ ਕਰਨ ਦੇ ਢੰਗ ਡਿਫਰੈਂਟ ਹੋ ਸਕਦੇ ਨੇ। ਤੁਸੀਂ ਇੱਥੇ ਕਿਸੇ ਲੀਗਲ ਵੀਜ਼ੇ ਨਾਲ ਆਏ ਹੋ ਉਹਦੇ ਡਿਫਰੈਂਟ ਹੋਣਗੇ, ਤੇ ਜੇ ਕੋਈ ਬਾਰਡਰ ਕ੍ਰਾਸ ਕਰਕੇ ਆਇਆ ਉਹਦੇ ਡਿਫਰੈਂਟ ਹੋਣਗੇ। ਦੋਨੋਂ ਚੀਜ਼ਾਂ ਦੱਸੋ। ਪਹਿਲੀ ਗੱਲ, ਜੇ ਤੁਸੀਂ ਅਸਾਈਲਮ ਅਪਲਾਈ ਕਰਨੀ ਆ, you have to apply within 1 year of entering the United States. Okay. All right. ਜੇ ਤੁਸੀਂ 6 ਮਹੀਨੇ ਪਹਿਲਾਂ ਆਇਆ, then you still in the correct time frame ਤੁਸੀਂ apply ਕਰ ਸਕਦੇ ਆ। But main rule is you have to apply with 1 year. ਜੇ ਤੁਸੀਂ 1 ਸਾਲ ਤੋਂ ਜ਼ਿਆਦਾ ਕੀਤੀ ਆ, then ਤੁਸੀਂ ਦੇਣੇ ਪੈਣੇ, you have to give an explanation to the US government why you did not apply within 1 year. Because ਫਿਰ government ਸੋਚਦੇ ਕਿ ਤੁਸੀਂ ਉਹੀ ਝੂਠ ਬੋਲ ਰਹੇ ਹੋ। ਤੁਸੀਂ ਤਾਂ ਉਹਦੇ ਨਾਲ ਦਾ ਸਵਾਲ ਹੈ ਕਿ ਜੇ ਤੁਹਾਨੂੰ ਪ੍ਰੋਸੀਕਿਊਟ ਕੀਤਾ ਜਾ ਰਿਹਾ ਸੀ, ਤੁਹਾਡੇ ਪ੍ਰੋਸੀਕਿਊਸ਼ਨ ਹੋ ਰਹੀ ਸੀ ਤੁਹਾਡੇ ਅਗੇਂਸਟ, ਤੁਸੀਂ ਪੂਰਾ ਸਾਲ ਕਿੱਥੇ ਬੈਠੇ ਸੀ? Right, exactly. ਤੇ ਉਹਦੇ ਨਾਲ ਇੱਕ ਹੋਰ ਇੰਪੋਰਟੈਂਟ ਗੱਲ ਵੀ ਹੈਗੀ ਹੈ, ਜੇ ਤੁਸੀਂ ਇੱਥੇ ਅਸਾਈਲਮ ਅਪਲਾਈ ਕਰਨੀ ਪੈਣੀ ਹੈ, you're doing asylum, main thing is to ਕੇਸ ਸੱਚੀ ਹੋਣਾ ਚਾਹੀਦਾ। ਤੁਸੀਂ ਬਹੁਤ ਸਾਰੇ ਲੋਕ ਆ ਰਹੇ ਆ ਇੱਥੇ ਨਕਲੀ ਸਟੋਰੀਜ਼ ਬਣਾ ਕੇ, ਨਕਲੀ ਕੇਸਿਸ ਬਣਾ ਕੇ ਤੇ ਸੋਚਦੇ ਮੈਨੂੰ ਗ੍ਰੀਨ ਕਾਰਡ ਮਿਲ ਜਾਏਗਾ, ਪਰ ਉਹਨਾਂ ਦੀ ਕੇਸ ਜਿਹੜੇ ਨਕਲੀ ਹੁੰਦੇ ਆ ਉਹਦੀ ਡਿਨਾਇਲ ਰੇਟ ਬਹੁਤ ਜ਼ਿਆਦਾ ਹੈਗੀ ਹੈ। ਮੇਬੀ ਅਬਾਊਟ 85-90% ਡਿਨਾਇਲ ਰੇਟ ਹੁੰਦੀ ਹੈ। ਜਿਹੜੇ ਕੇਸਿਸ ਜਿਹੜੇ ਫੜੇ ਗਏ ਨੇ ਉਹਦੇ ਚ ਲੋਕਾਂ ਨੂੰ ਇੱਥੇ ਰਹਿਣ ਦੇ ਕਾਫੀ ਦੇਰ ਬਾਅਦ ਵੀ ਡਿਨਾਇਲ ਹੋਇਆ ਆ ਤੇ ਉਹਨਾਂ ਨੂੰ ਬਾਹਰ ਭੇਜਣ ਡਿਪੋਰਟੇਸ਼ਨ ਹੋਈ ਹੈ। ਹਾਂਜੀ। So that's a very common thing ਹੋ ਰਿਹਾ। So ਹੁਣ currently time asylum the wait approval ਵਾਸਤੇ is almost 4 to 5 years, right? So ਬੰਦੇ ਇੱਥੇ 4-5 ਸਾਲ ਵਾਸਤੇ ਵੇਟ ਕਰ ਰਹੇ, ਕੰਮ ਕਰਦੇ, legally they can work, but 5 ਸਾਲ ਦੇ ਬਾਅਦ ਉਹਨਾਂ ਦਾ ਕੇਸ ਡਰਾਈ ਹੁੰਦਾ, ਉਹਨਾਂ ਕੋਲ ਕੋਈ ਆਪਸ਼ਨਸ ਨਹੀਂ ਹੈਗੇ। ਤੁਸੀਂ ਇੱਥੇ ਤੱਕ ਸੈਟਲ ਹੋ ਚੁੱਕੇ ਹੁੰਦੇ ਹੋ, ਆਪਣਾ ਘਰ-ਬਾਰ ਲੈ ਗਏ ਹੋ, ਵਿਆਹ ਕਰਾ ਲਿਆ, ਕਈਆਂ ਦੇ ਬੱਚੇ ਇੱਥੇ ਹੈਗੇ ਨੇ ਉਸੇ ਅਰਸੇ ਦੌਰਾਨ, ਤੇ ਉਸ ਤੋਂ ਬਾਅਦ ਇਹ ਚੀਜ਼ ਮੁਸ਼ਕਲ ਹੈ। ਸੋ ਇਹ ਗੱਲ ਯਾਦ ਰੱਖੋ, ਜੇ ਤੁਸੀਂ ਦੇਰ ਦੇ ਬੈਠੇ ਹੋ, ਅਸਾਈਲਮ ਦੇ ਕੇਸ ਹਾਲੇ ਨਹੀਂ ਅਪਲਾਈ ਕੀਤਾ ਇਲੀਗਲ ਹੋ, ਤਾਂ ਵੀ ਹੁਣ ਇਸ ਗੱਲ ਨੂੰ ਸਮਝ ਕੇ ਐਜ਼ ਸੂਨ ਐਜ਼ ਪੋਸੀਬਲ ਆਪਣੇ ਲਾਇਰ ਕੋਲ ਚੱਲ ਜਾਓ। ਸਿੱਧੇ ਅਪਲਾਈ ਨਾ ਕਰਨਾ ਜੇ ਤੁਹਾਨੂੰ ਸਮਾਂ ਹੋ ਚੁੱਕਿਆ, ਕਿਉਂਕਿ ਮੇਰੇ ਖਿਆਲ ਬਹੁਤ ਸਾਰੇ ਡਾਕੂਮੈਂਟਸ ਜਿਹੜੇ ਨੇ ਉਹ ਸਬੂਤ ਦੇ ਤੌਰ ਤੇ ਇੱਥੇ ਲਾਉਣੇ ਪੈਣੇ ਆ, ਔਰ ਤੁਹਾਡੀ ਜਿਹੜੀ ਮੈਂਟਲ ਸਿਚੁਏਸ਼ਨ ਹੈ ਜਾਂ ਤੁਹਾਡੀ ਜਿਹੜੀ ਇੱਥੇ ਆਉਣ ਦੀ ਸਿਚੁਏਸ਼ਨ ਹੈ ਉਹਨੂੰ ਵੀ ਕਲੀਅਰ ਕਰਨਾ ਪੈਣਾ। ਹਾਂਜੀ, that's one of the questions ਸਾਡੇ ਕੋਲ ਆਏ ਸੀਗੇ ਪਿਛਲੇ ਵੀਕ ਐਪੀਸੋਡ ਤੋਂ, is that do I need a lawyer for asylum? Generally ਤੁਹਾਨੂੰ lawyer ਚਾਹੀਦਾ ਨਹੀਂ, you can apply for asylum on your own, but it's always best to have a lawyer because ਸਾਡੇ ਸਾਰੇ cases ਜੋ ਹੁੰਦੇ ਆ, ਸਾਰੇ cases different ਹੈਗੇ, ਕੋਈ case same ਨਹੀਂ ਹੈਗਾ, and ਜੋ document ਤੁਸੀਂ submit ਕਰਦੇ ਆ is always different from another person's case, so it's always advised, government ਵੀ ਕਹਿੰਦੀ ਹੈ ਤੁਸੀਂ asylum ਵਾਸਤੇ apply ਕਰਨਾ ਚਾਹਦੇ ਆ, always use a lawyer that's going to help you ਜਿਹੜਾ ਤੁਹਾਡੇ ਕੇਸ ਡਾਕੂਮੈਂਟਸ ਕਲੀਅਰ ਕਰਾਏਗਾ, ਤੁਹਾਡੀ ਲੀਗੈਲਿਟੀ ਨੂੰ ਕਲੀਅਰ ਕਰਾਏਗਾ। ਓਕੇ, ਇੱਕ ਜਿਹੜਾ ਸਪਲੀਮੈਂਟਰੀ ਕੁਐਸਚਨ ਮੈਂ ਪੁੱਛਿਆ ਸੀ ਉਹ ਮੈਂ ਦੁਬਾਰਾ ਤੁਹਾਨੂੰ ਪੁੱਛਦਾ ਆ। ਆਪਾਂ ਇਹ ਕਹਿ ਰਹੇ ਹਾਂ ਕਿ ਇੱਥੇ ਆਉਣ ਦੇ 1 ਸਾਲ ਦੇ ਅੰਦਰ ਅਸਾਈਲਮ ਲਈ ਤਾਂ ਅਪਲਾਈ ਕਰ ਲਓ। ਅਸੀਂ ਜਦੋਂ ਇਹ ਕਹਿ ਰਹੇ ਹਾਂ ਕਿ ਗਵਰਨਮੈਂਟ ਤੁਹਾਨੂੰ 21 ਦਿਨਾਂ ਦੇ ਅੰਦਰ ਸੁਣਵਾਈ ਤੇ ਪਾ ਰਹੀ ਹੈ ਹੁਣ ਨਵੇਂ ਹਾਲਾਤ ਦੇ ਵਿੱਚ, ਤਾਂ ਉਹ ਤੇ ਔਰ 1 ਸਾਲ ਦੇ ਵਿੱਚ ਕੀ ਫਰਕ ਹੈ? Well, ਉਹਦਾ ਫਰਕ ਹੈ, ਤੁਸੀਂ you still have to apply within 1 year. But the difference, whoever comes in now, whoever comes in now gets the answer. Apply ਕਰਨ ਦੇ 21 ਦਿਨਾਂ ਦੇ ਅੰਦਰ ਤੁਹਾਨੂੰ ਜਵਾਬ ਮਿਲ ਜਾਏਗਾ। ਹਾਂਜੀ, ਜਵਾਬ ਤਾਂ ਨਹੀਂ, ਇੰਟਰਵਿਊ ਡੇਟ ਮਿਲ ਜਾਂਦੀ ਹੈ। ਇੰਟਰਵਿਊ ਡੇਟ ਮਿਲ ਜਾਂਦੀ ਹੈ ਤੇ ਇੰਟਰਵਿਊ ਡੇਟ 45 days ਦੇ ਅੰਦਰ ਹੁੰਦੀ ਹੈ ਤੇ ਪੂਰੀ ਡਿਸੀਜਨ within 180 days ਮਿਲ ਜਾਂਦੀ ਹੈ। ਓਕੇ, ਸੋ ਚਾਹੇ ਤੁਸੀਂ ਪੁਰਾਣੇ ਵੀ ਹੋ, ਅਪਲਾਈ ਜੇ ਤੁਸੀਂ ਹੁਣ ਕਰਦੇ ਹੋ ਤੁਹਾਡੀ ਸੁਣਵਾਈ ਛੇਤੀ ਹੋ ਜਾਏਗੀ, ਤੁਹਾਨੂੰ ਸਾਲਾਂ ਬੱਧੀ ਲਟਕਣਾ ਨਹੀਂ ਪਏਗਾ। ਦੈਟਸ ਵੈਰੀ ਇੰਪੋਰਟੈਂਟ। ਇੱਕ ਇਹ ਚੀਜ਼ ਹੈ। ਔਰ ਦੂਸਰੀ ਗੱਲ, ਫੀਸ ਕਿੰਨੀ ਲੱਗੇਗੀ ਅਸਾਈਲਮ ਲਈ ਅਪਲਾਈ ਕਰਨ ਵਾਸਤੇ? ਬਹੁਤ ਸਾਰੇ ਲੋਕ ਇਸ ਲਈ ਅਪਲਾਈ ਨਹੀਂ ਕਰਦੇ ਕਿ ਜੀ ਇੰਨਾ ਪੈਸਾ ਹੀ ਨਹੀਂ ਬਚਿਆ। ਹਾਂਜੀ, ਸਾਨੂੰ ਵੀ ਬਹੁਤ ਕੁਐਸਚਨਸ ਆਉਂਦੇ ਆ ਫੀਸ ਦੇ ਬਾਰੇ। ਸੋ ਜੇ ਤੁਸੀਂ ਅਸਾਈਲਮ ਦੇ ਵਾਸਤੇ ਕੇਸ ਕਰ ਰਹੇ ਆ, there is no fees associated with filing asylum ਵਾਸਤੇ। ਜੋ ਗਵਰਨਮੈਂਟ ਦੀ ਫੀਸ ਹੁੰਦੀ ਹੈ ਕੋਈ ਨਹੀਂ ਹੁੰਦੀ। ਉਹਨਾਂ ਨੂੰ ਗਵਰਨਮੈਂਟ ਨੂੰ ਸੋਚਦੇ ਆ that ਜੇ ਬੰਦਾ ਇੱਥੇ ਆ ਰਿਹਾ, he's fearing persecution from his country, ਉਹਨਾਂ ਕੋਲ ਕੋਈ ਪੈਸੇ ਨਹੀਂ ਹੁੰਦੇ, we can't take money from someone who is in a bad situation, so ਉਹਨੂੰ ਜਾਣ ਕੇ ਜੋ ਗਵਰਨਮੈਂਟ ਦੀ ਫੀਸ ਹੁੰਦੀ ਹੈ ਕੋਈ ਫੀਸ ਨਹੀਂ ਹੈਗੀ। ਲਾਇਰ ਦੀ ਫੀਸ ਡਿਫਰੈਂਟ ਹੁੰਦੇ ਆ, ਬਟ ਜੋ ਗਵਰਨਮੈਂਟ ਦੀ ਫੀਸ ਮੰਗਦੇ ਆ ਉਹ ਕੋਈ ਫੀਸ ਹੈਗੀ ਨਹੀਂ, so you don't have to worry about paying anything to the government. But ਇਹਦੇ ਨਾਲ ਵੀ ਜੋ ਸਾਰੇ ਲੋਕ ਸੋਚਦੇ ਨੇ ਮੇਰੀ ਲਾਇਰ ਦੀ ਫੀਸ, he charges a lot of money, but ਉਹਦੇ ਨਾਲ ਤੁਸੀਂ you're paying for the expertise, ਜਿਹੜੀ knowledge ਲਾਇਰ ਕੋਲ ਹੁੰਦੀ ਆ you're not going to know on your own। ਤਾਂ the government ਵੀ ਕਹਿੰਦੇ if you're going to apply for asylum, please hire a lawyer because the legal process is very different then ਆਮ ਬੰਦੇ ਦੀ knowledge ਨਹੀਂ ਹੁੰਦੀ, so that's why you're paying the premium for a lawyer because ਸਾਡੀ expertise ਹੈਗੀ ਇਸ ਜਗ੍ਹਾ 'ਚ। Of course, so ਇਹ ਚੇਤਾ ਰੱਖਿਓ ਕਿ ਤੁਹਾਨੂੰ ਸਰਕਾਰ ਨੂੰ ਫੀਸ ਨਹੀਂ ਦੇਣੀ ਪੈਣੀ, ਸਿਰਫ ਆਪਣੇ ਵਕੀਲ ਨਾਲ ਕੰਸਲਟੇਸ਼ਨ ਤੋਂ ਲੈ ਕੇ ਫਾਈਲਿੰਗ ਤੱਕ ਦੀ ਜਿਹੜੀ ਫੀਸ ਹੈ ਉਹ ਦੇਣੀ ਪੈਣੀ। ਬਹੁਤ ਸਾਰੇ ਲਾਇਰ ਜਿਹੜੇ ਇਨੀਸ਼ੀਅਲ ਕੰਸਲਟੇਸ਼ਨ ਉਹ ਬਿਲਕੁਲ ਫ੍ਰੀ ਕਰਦੇ ਨੇ। ਇੱਕ ਇੰਪੋਰਟੈਂਟ ਚੀਜ਼ ਜਿਹੜਾ ਹੋਰ ਸਵਾਲ ਹੈ, ਬਹੁਤ ਸਾਰੇ ਲੋਕ ਇੱਥੇ 8-8 10-10 ਸਾਲ ਦੇ ਬੈਠੇ ਨੇ, ਗੈਰ ਕਾਨੂੰਨੀ ਕਾਗਜ਼ਾਂ ਦੇ ਬਗੈਰ ਬੈਠੇ ਨੇ। ਉਹਨਾਂ ਨੂੰ ਲੱਗਦਾ ਕਿ ਜੇ ਅਸਾਈਲਮ ਦੀ ਐਪਲੀਕੇਸ਼ਨ ਅਸੀਂ ਪਾ ਦਿੱਤੀ ਤਾਂ ਉਸ ਤੋਂ ਬਾਅਦ ਮੇਬੀ ਇੰਡੀਅਨ ਐਮਬੈਸੀ ਤੋਂ ਇੰਡੀਅਨ ਪਾਸਪੋਰਟ ਇਸ਼ੂ ਕਰਾ ਕੇ ਵਾਪਸ ਜਾਣ ਦੀ ਕੋਸ਼ਿਸ਼ ਕਰੀਏ, ਇੱਕ ਵਾਰ ਘਰਦਿਆਂ ਨੂੰ ਮਿਲਾਈਏ, ਲੰਮਾ ਅਰਸਾ ਹੋ ਚੁੱਕਿਆ ਹੈ।
ਪਰ ਕੀ ਇਹ ਸੰਭਵ ਹੈ, ਇਹ ਸਵਾਲ ਲਗਾਤਾਰ ਆਉਂਦਾ ਹੈ। ਅਸਾਈਲਮ ਦੀ ਐਪਲੀਕੇਸ਼ਨ ਤੋਂ ਪਾ ਕੇ ਗ੍ਰੀਨ ਕਾਰਡ ਮਿਲਣ ਤੋਂ ਪਹਿਲਾਂ ਦੇ ਅਰਸੇ ਦੇ ਦਰਮਿਆਨ ਕਿਆ ਤੁਸੀਂ ਇੰਡੀਆ ਜਾ ਸਕਦੇ ਹੋ? No, 100% no. ਜੇ ਤੁਸੀਂ sort of asylum the case ਹੈਗਾ, you cannot travel outside of the country. Anywhere or back to your home country? Generally, it's anywhere. Definitely not to the country. ਤੁਸੀਂ ਕਹਿ ਰਹੇ ਤੁਸੀਂ ਤੁਹਾਡੀ fear ਹੈਗਾ persecution ਵਾਸਤੇ। ਜੇ ਤੁਸੀਂ ਕਹਿ ਰਹੇ ਮੈਂ ਇੰਡੀਆ ਤੇ ਮੇਰਾ ਡਰ ਹੈਗਾ, ਮੈਂ ਜਾ ਨਹੀਂ ਸਕਦਾ, ਕਿਸੇ ਨੇ ਮੈਨੂੰ ਮਾਰਨਾ ਔਰ ਜੋ ਵੀ ਹੈਗਾ, you can't say that I want to go back to that country. You're running away from. So government does not allow you to go back to your country, and generally not allowed to travel outside the United States, because if you travel ਕਰਦੇ ਹੋ ਸੋਚਦੇ ਤੁਹਾਡੀ ਕੇਸ ਜੋ ਵੀ ਹੈਗਾ ਤੁਸੀਂ abandon ਕਰ ਰਹੇ ਹੋ, ਫਿਰ ਪਹਿਲਾਂ same thing so ਹੋ ਤੁਸੀਂ ਆਪਣੇ ਆਪ ਨੂੰ ਝੂਠਾ ਸਾਬਤ ਕਰ ਦਿੰਦੇ ਹੋ। Exactly. ਪਰ ਇਹ ਸਿਚੁਏਸ਼ਨ ਜਿਹੜੀ ਤੁਸੀਂ ਅਸਾਈਲਮ ਦੇ ਕੇਸ ਦੇ ਵਿੱਚ ਗ੍ਰੀਨ ਕਾਰਡ ਲੈ ਲਿਆ, ਸਿਟੀਜ਼ਨਸ਼ਿਪ ਲੈ ਲਈ, ਉਦੋਂ ਵੀ ਬਣੀ ਰਹਿੰਦੀ ਹੈ? ਜੇ ਤੁਸੀਂ ਗ੍ਰੀਨ ਕਾਰਡ ਮਿਲ ਗਿਆ, you can travel to almost any country except still to the home country. To the home country. To the home country. Because ਜੇ country the conditions change ਹੋ ਜਾਂਦੇ ਨਾ, ਫਿਰ ਤੁਸੀਂ ਵਾਪਸ ਜਾ ਸਕਦੇ ਹੋ ਇੰਡੀਆ ਦੇ ਵਿੱਚ। Generally ਜੇ ਤੁਹਾਡੀ conditions ਨਹੀਂ change ਹੁੰਦੇ, you cannot travel back to your home country. ਸੋ ਇਹਦੀ ਗੱਲ ਸਮਝ ਲਈਏ, ਜੇ ਤੇ ਤੁਸੀਂ ਇਰਾਨ ਇਰਾਕ ਵਰਗੀ ਸਿਚੁਏਸ਼ਨ ਚੋਂ ਆਏ ਹੋ ਜਿੱਥੇ ਕਿ ਕੋਈ ਕ੍ਰਾਂਤੀ ਆ ਗਈ ਔਰ ਸਰਕਾਰਾਂ ਬਦਲ ਗਈਆਂ ਤੇ ਤੁਹਾਡੇ ਨਾਲ ਹੋ ਰਿਹਾ ਟ੍ਰੀਟਮੈਂਟ ਚੇਂਜ ਹੋ ਗਿਆ, ਤੁਸੀਂ ਉਹ ਸਾਬਤ ਕਰਦੇ ਹੋ ਤਾਂ ਤੇ ਤੁਹਾਨੂੰ ਗ੍ਰੀਨ ਕਾਰਡ ਮਿਲਣ ਦੇ ਬਾਅਦ ਵੀ ਤੁਹਾਨੂੰ ਆਪਣੇ ਮੁਲਕ ਜਾਣਾ ਅਲਾਉਡ ਹੈ। ਪਰ ਜੇ ਤੁਸੀਂ ਇੰਡੀਆ ਚੋਂ ਆਏ ਹੋ ਉੱਥੇ ਕੋਈ ਵੱਡਾ ਪੋਲੀਟੀਕਲ ਚੇਂਜ ਨਹੀਂ ਆਇਆ ਆ, ਤਾਂ ਤੁਸੀਂ ਗ੍ਰੀਨ ਕਾਰਡ ਲੈਣ ਦੇ ਬਾਅਦ ਵੀ ਵਾਪਸ ਨਹੀਂ ਜਾ ਸਕੋਗੇ ਜੇ ਤੁਸੀਂ ਅਸਾਈਲਮ ਲੈਂਦੇ ਹੋ, ਕਿਉਂਕਿ ਗੱਲ ਇਹੀ ਆ ਜਾਂਦੀ ਹੈ ਕਿ ਜੇ ਤੁਸੀਂ ਪਹਿਲਾਂ ਉੱਥੇ ਪ੍ਰੋਸੀਕਿਊਟ ਕੀਤੇ ਜਾ ਰਹੇ ਸੀ, ਪਰਸੀਕਿਊਸ਼ਨ ਤੁਹਾਡੇ ਅਗੇਂਸਟ ਹੋ ਰਹੀ ਸੀ, ਤਾਂ ਅੱਜ ਤੁਹਾਨੂੰ ਕੀ ਐਸਾ ਮਾਹੌਲ ਮਿਲ ਗਿਆ ਆ ਜਿਹੜਾ ਤੁਸੀਂ ਗ੍ਰੀਨ ਕਾਰਡ ਲੈ ਕੇ ਉੱਥੇ ਵਾਪਸ ਜਾ ਰਹੇ ਹੋ, ਸਰਕਾਰ ਇਹ ਕਹੇਗੀ ਤੁਸੀਂ ਸਾਡੇ ਨਾਲ ਫਰਾਡ ਕੀਤਾ ਹੈ। ਹਾਂਜੀ, ਐਗਜ਼ੈਕਟਲੀ। ਉਹਨਾਂ ਨੂੰ ਪਤਾ ਲੱਗੇਗਾ ਐਂਡ ਦੈਨ ਦੇ ਕੈਨ ਰਿਵੋਕ ਜੋ ਵੀ ਤੁਹਾਡੇ ਬੈਨੀਫਿਟਸ ਹੈਗੇ, ਦੇ ਕੈਨ ਇਮੀਡੀਏਟਲੀ ਵਾਪਸ ਲੈ ਸਕਦੇ ਐਂਡ ਪੁੱਟ ਯੂ ਇਨ ਡਿਪੋਰਟੇਸ਼ਨ। ਓਕੇ, ਬਹੁਤ ਸਾਰੇ ਲੋਕ ਇੱਥੇ ਨੇ, ਆਖਰੀ ਕੁਐਸਚਨ ਮੈਂ ਇਸ ਐਪੀਸੋਡ ਦੇ ਵਿੱਚ ਜ਼ਰੂਰ ਪੁੱਛਣਾ ਚਾਹੁੰਦਾ, ਬਹੁਤ ਸਾਰੇ ਲੋਕ ਐਸੇ ਇੱਥੇ ਨੇ ਜਿਹੜੇ ਆਏ ਆ, ਉਹਨਾਂ ਨੇ ਅਸਾਈਲਮ ਲੈ ਲਿਆ ਆ ਸਮ ਹਾਉ ਔਰ ਦੀ ਅਦਰ, ਉਹਨਾਂ ਨੂੰ ਗ੍ਰੀਨ ਕਾਰਡ ਮਿਲ ਗਿਆ, ਤਾਂ ਕਿਆ ਉਹ ਆਪਣੀ ਫੈਮਿਲੀ ਵਾਸਤੇ ਆਪਣੇ ਬੱਚਿਆਂ ਵਾਸਤੇ ਅਸਾਈਲਮ ਲੈ ਸਕਦੇ ਨੇ? ਤੇ ਜੇ ਲੈ ਸਕਦੇ ਨੇ ਤਾਂ ਉਹ ਕਿਹੜੇ ਰਿਲੇਸ਼ਨਸ ਦੇ ਵਿੱਚ, ਡਾਇਰੈਕਟ ਵਾਈਫ, ਮਾਂ-ਬਾਪ, ਬੱਚੇ ਜਾਂ ਭੈਣ ਭਰਾ ਵੀ? ਹਾਂਜੀ, 100% ਤੁਸੀਂ ਫੈਮਿਲੀ ਨਾਲ ਤੁਸੀਂ ਅਸਾਈਲਮ ਮੰਗ ਸਕਦੇ ਆ। ਜਨਰਲੀ 3-4 ਆਪਸ਼ਨਸ ਹੈਗੇ ਆ ਅਸਾਈਲਮ ਵਾਸਤੇ। ਜੇ ਤੁਸੀਂ ਪਹਿਲੀ ਐਪਲੀਕੇਸ਼ਨ ਪਾਉਂਦੇ ਆ, ਪਟੀਸ਼ਨ ਇਨੀਸ਼ੀਅਲੀ, ਤੁਸੀਂ you can add ਜੋ ਵੀ ਤੁਹਾਡੀ immediate family ਹੈਗੀ ਆ, you can add them into your petition, meaning ਤੁਹਾਡੇ ਬੱਚੇ ਹੈਗੇ ਆ, spouse ਹੈਗੇ ਆ, those are considered immediate family members. ਜੇ ਤੁਸੀਂ ਉਹਨਾਂ ਨੂੰ ਨਹੀਂ ਐਡ ਕਰਦੇ, then ਤੁਸੀਂ ਬਾਅਦ ਚ ਵੀ ਤੁਸੀਂ ਜੋ ਤੁਹਾਡਾ ਅਸਾਈਲਮ ਗ੍ਰਾਂਟ ਹੋ ਜਾਂਦਾ ਨਾ, ਤੁਸੀਂ ਉਹਨਾਂ ਨੂੰ ਵੀ ਬਾਅਦ ਚ ਤੁਸੀਂ ਐਡ ਕਰ ਸਕਦੇ, and they can get their green card after you get your green card. So ਉਹਦੇ ਨਾਲ time a little ਲੱਗਦਾ ਥੋੜਾ ਜਿਹਾ, but they can absolutely apply for them, whether they ਇੱਥੇ ਤੁਹਾਡੇ ਨਾਲ ਹੈਗੇ ਆ ਔਰ ਤੁਹਾਡੇ ਇੰਡੀਆ ਚ ਸਾਰੀ ਫੈਮਿਲੀ, immediate family ਇੰਡੀਆ ਚ ਹੈਗੇ, ਉਹ ਵੀ ਇੰਡੀਆ ਚ ਹੈਗੇ, ਤੁਸੀਂ ਉਹਨਾਂ ਨੂੰ ਗਵਰਨਮੈਂਟ ਨੂੰ ਕਹਿ ਸਕਦੇ ਆ that my family is still in India and they can all come from India through asylum, just sort of when your asylum is approved. Great, very important information. Rana Singh ji, Raja Singh, thank you so much for sharing all this information. ਇਸ ਐਪੀਸੋਡ 'ਚ ਅਸੀਂ ਜਾ ਸਕਦੇ ਹਾਂ, ਪਰ ਜਾਂਦੇ ਫਿਰ ਚੇਤਾ ਕਰਾ ਰਹੇ ਹਾਂ, ਪੂਰੇ ਐਪੀਸੋਡ 'ਚ ਤੁਸੀਂ ਹੈਡਰਸ ਦੇ ਉੱਪਰ ਫੋਨ ਨੰਬਰ ਤੇ ਈਮੇਲ ਆਈਡੀ ਦੇਖੀ ਹੈ, ਜਦੋਂ ਮਰਜ਼ੀ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ ਆਪਣੇ ਸਵਾਲਾਂ ਦੇ ਜਵਾਬ ਲੈਣ ਦੇ ਵਾਸਤੇ। ਕੰਸਲਟੇਸ਼ਨ ਵੀ ਇਹ ਫ੍ਰੀ ਦਿੰਦੇ ਨੇ ਤੇ ਉਸ ਤੋਂ ਬਾਅਦ ਤੁਸੀਂ ਆਪਣਾ ਕੇਸ ਅੱਗੇ ਪ੍ਰੋਸੀਡ ਕਰ ਸਕਦੇ ਹੋ। ਫਿਲਹਾਲ ਸਾਡੇ ਨਾਲ ਬਣੇ ਰਹਿਣ ਦੇ ਲਈ ਸ਼ੁਕਰੀਆ, ਧੰਨਵਾਦ।